ਤਲਾਵਾ ਜਾਂਦਾ ਗੁੰਡੀ ਚਾਰ ਮੈਂ ਜਾਣਦੀ ਹਾਂ ਕਾਰੋਬਾਰ ਨਹੀਂ ਜਾਲੀ ਨੰਬਰ ਬੁਲੇਟ ਸਰਦਾ ਬਾਬਾ ਬਿਨਾਂ ਹੀ ਤਲਾਵਾ ਜਾਂਦਾ ਗੁੰਡੀ ਚਾਰਦਾ ਤੂੰ ਨਾ ਜਾਣਦੀ ਹਾਂ ਕਾਰੋਬਾਰ ਨਹੀਂ ਜਾਲੀ ਨੰਬਰ कैमरामैन जल्दी फोकस करो। ਜੇ ਕੋਈ ਸ਼ੱਕ ਨਹੀਂ ਆ ਕਰੀ ਚੈੱਕ ਨਹੀਂ ਬੀਬਾ ਜੱਟ ਦੀ ਆ ਚੱਲੇ ਸਰਮਾਏ Ashley, look at me. ਅੜਕੇ ਨਹੀਂ ਹੱਥ ਫਸਾ ਲੈ ਮੇਰੇ ਤੇ ਛੱਡ ਬਾਕੀ ਦੀ ਮੌਕਾ ਨਹੀਂ ਕਿਤੇ ਮੁੱਲ ਮਿਲਣਾ ਮੁੰਡਾ ਉਸ ਨਾਲ ਦੀ ਲਾ ਲੈ ਰਾਖੀ ਨੀ Passa de mim, sarra de mim, joga um pouquinho você dá pra mim. Passa de mim, sarra de mim, joga um pouquinho você dá pra mim. सेल में छोरी शॉपिंग कर टैग टू पाते जारा कार रोली आज मैं फैंडी पैर में टशन देखिए यारा का चल